ਤੁਹਾਡੇ ਆਪਣੇ ਆਰਜੇ ਏਸੀਪੀ ਸੈਂਡੀ ਦੇ ਨਾਲ ਉੜੇ ਜਬ ਜਬ ਜ਼ੁਲਫੇ ਤੇਰੀ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਆਰਜੇ ਏਸੀਪੀ ਸੈਂਡੀ ਫਰੋਮ ਰੇਡੀਓ ਸਿਟੀ ਦੀ ਈਵਨਿੰਗ ਕਲਾਸ ਦੇ ਵਿੱਚ ਤੁਹਾਡਾ ਬਹੁਤ ਸਵਾਗਤ ਹੈ ਜੀ। ਤੇ ਅੱਜ ਜੋ ਅਸੀਂ ਕੁਝ ਖਾਸ ਦੱਸਣ ਵਾਲੇ ਹਾਂ ਤੁਹਾਡੇ ਲਈ, ਕਿਉਂਕਿ ਅੱਜ ਕੱਲ੍ਹ ਸੈਲੂਨ ਦੇ ਵਿੱਚ ਜਾਣ ਵਾਸਤੇ ਵੀ ਕਿਤੇ ਨਾ ਕਿਤੇ ਸਾਡੇ ਵਿੱਚ ਡਰ ਪੈਦਾ ਹੋਇਆ ਕਿ ਯਾਰ ਅਸੀਂ ਜਾਈਏ ਆਪਣੇ ਹੇਅਰ ਸਟਾਈਲ ਨੂੰ ਵਧੀਆ ਕਰਵਾਈਏ, ਪਰ ਤੁਸੀਂ ਘਰ ਦੇ ਵਿੱਚ ਬੈਠੇ ਹੀ ਬਿਲਕੁਲ 5 ਮਿੰਟ ਦੇ ਵਿੱਚ ਆਪਣੇ ਹੇਅਰ ਸਟਾਈਲ ਨੂੰ ਵਧੀਆ ਕਰ ਸਕਦੇ ਹੋ। ਇੱਕ ਨਵੇਂ ਹੇਅਰ ਸਟਾਈਲ ਦੇ ਨਾਲ ਵਧੀਆ ਹੋਰ ਲੁੱਕ ਨੂੰ ਕਰ ਸਕਦੇ ਹੈਗੇ ਹੋ। ਸੋ ਲੈਕਮੇ ਸੈਲੂਨ ਜਲੰਧਰ ਵੱਲੋਂ ਅੱਜ ਇੱਕ ਖਾਸ ਹੇਅਰ ਸਟਾਈਲ ਦੀ ਕਲਾਸ ਜਿਹੜੀ ਤੁਹਾਡੀ ਲੱਗ ਰਹੀ ਹੈਗੀ ਹੈ, ਕੀ ਹੈਗੀ ਹੈ, ਆਓ ਫਿਰ ਜਾਣਦੇ ਹਾਂ ਜੀ। Thank you, RJ Sandy, and hello all the beautiful ladies. I am Isha and I am from Lakme Salon Vijayanagar, Jalandhar. आज हम आपको एक ऐसे हेयर स्टाइल के बारे में बता रहे हैं जो आप 5 मिनट में घर पे बड़ी आसानी से कर सकते हैं और किसी भी पार्टी में किसी भी ड्रेस के साथ, चाहे वो साड़ी हो, चाहे वो सूट हो, लहंगा हो, गाउन हो, आप उसके साथ कैरी कर सकते हैं। तो आज हमारी हेयर एक्सपर्ट हैं कोमल और ये आपको बताएंगी कि आपको ये हेयर स्टाइल कैसे करना है।
ਵਾਹ ਜੀ ਵਾਹ, ਕੀ ਬਾਤ ਹੈ। 5 ਮਿੰਟ ਦੇ ਵਿੱਚ ਹੇਅਰ ਸਟਾਈਲ ਇੰਨਾ ਘੈਂਟ ਹੋ ਗਿਆ ਜੀ ਤੇ ਮੈਂ ਕਹਿੰਦਾ ਲੁੱਕ ਚੇਂਜ ਆਪਣੇ ਆਪ ਹੋ ਜਾਏਗੀ। ਸੋ ਇਹ ਜਿਹੜਾ ਹੇਅਰ ਸਟਾਈਲ ਹੈਗਾ ਇਹਨੂੰ ਇੱਕ ਵਾਰੀ ਇਸਤੇਮਾਲ ਜ਼ਰੂਰ ਕਰਿਓ, ਆਪਣੀ ਜ਼ਿੰਦਗੀ ਵਿੱਚ ਲੈ ਕੇ ਆਇਓ ਤੇ ਲੁੱਕ ਨੂੰ ਚੇਂਜ ਕਰਿਓ ਤੇ ਜਦੋਂ ਕਰੋਗੇ ਤਾਂ ਫਿਰ ਸਾਡੇ ਇਸ ਕਮੈਂਟ ਬਾਕਸ ਦੇ ਵਿੱਚ ਆਪਣੀ ਫੋਟੋ ਨੂੰ ਸ਼ੇਅਰ ਜ਼ਰੂਰ ਕਰਿਓ। ਫਿਲਹਾਲ ਰੇਡੀਓ ਸਿਟੀ ਦਾ YouTube ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੇ ਨਾਲ ਅਗਲੀ ਕਲਾਸ ਸਾਡੀ ਇੱਕ ਨਵੇਂ ਹੇਅਰ ਸਟਾਈਲ ਦੇ ਨਾਲ ਹੋਏਗੀ। ਕਿਹੜਾ ਹੋਏਗਾ ਬਸ ਜਾਣਨ ਲਈ ਬਣੇ ਰਹੋ ਰੇਡੀਓ ਸਿਟੀ ਤੇ। ਰਗ ਰਗ ਚ ਦੌੜੇ ਸਿਟੀ FM ਬੋਲੇ ਤੋਂ ਰੇਡੀਓ ਸਿਟੀ।